ਹਾਈ ਗਾਇਜ਼ ਹਾਊ ਆਰ ਯੂ ਹੈਲੋ ਬੱਚਿਓ ਕਿਵੇਂ ਹੋ ਤੁਸੀਂ ਸਾਰੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ ਆਪਾਂ ਕਰ ਰਹੇ ਹਾਂ ਸੈਕੰਡ ਕਲਾਸ ਦੀ ਬੁੱਕ ਵੈਲਕਮ ਲਾਈਫ ਤੇ ਉਹਦਾ ਥਰਡ ਲੈਸਨ ਐਪੋਲੋਜੀ ਐਂਡ ਥੈਂਕਸ ਐਪੋਲੋਜੀ ਯਾਨੀ ਕਿ ਮਾਫੀ ਥੈਂਕਸ ਯਾਨੀ ਕਿ ਧੰਨਵਾਦ ਇਹ ਪਾਰਟ ਸੇ ਥੈਂਕਸ when you are forgiven ਮਾਫੀ ਲਈ ਧੰਨਵਾਦ ਜ਼ਰੂਰ ਕਹਿਣਾ ਚਾਹੀਦਾ ਹੈ देखते हैं दोनों बच्चे की कह रहे ने We make many mistakes. Our elders forgive us. ਅਸੀਂ ਬਹੁਤ ਗਲਤੀਆਂ ਕਰਦੇ ਹਾਂ ਪਰ ਸਾਡੇ ਘਰ ਦੇ ਸਾਡੇ ਵੱਡੇ ਸਾਨੂੰ ਮਾਫੀ ਦੇ ਦਿੰਦੇ ਨੇ That's why we thank you. ਇਸੇ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਡੀ ਮਾਫੀ ਦੇ ਦਿੰਦੇ ਨੇ ਸਾਨੂੰ ਸਾਡੀ ਗਲਤੀਆਂ ਦੀ Come, I tell you the story of Bittu. ਬੱਚਿਓ ਇੱਥੇ ਆਏਗਾ I will ਮੈਂ ਦੱਸਾਂਗਾ I will tell you the story of Bittu. ਆਓ ਬੱਚਿਓ ਅੱਜ ਸੁਣਾਵਾਂ ਮੈਂ ਤੁਹਾਨੂੰ ਬਿੱਟੂ ਦੀ ਹੱਡ ਬੀਤੀ ਬਿੱਟੂ ਦੀ ਕਹਾਣੀ Who made mistakes after mistakes. ਉਹਨੇ ਕਿੰਨੀ ਵਾਰੀ ਗਲਤੀ ਤੇ ਗਲਤੀ ਹੈ ਕੀਤੀ ਆਓ ਜ਼ਰਾ ਉਹਦੀ ਹੱਟ ਬੀਤੀ ਸੁਣਾਵਾਂ And then what happened with ਬਿੱਟੂ ਅੱਛਾ ਕੀ ਹੋਇਆ ਬਿੱਟੂ ਨਾਲ Now listen to the story of ਬਿੱਟੂ ਸੁਣੋ ਫਿਰ ਬਿੱਟੂ ਦੀ ਗੱਲ ਬਿੱਟੂ ਦੀ ਕਹਾਣੀ ਪਹਿਲੀ ਗੱਲ ਕੀ ਹੋਈ ਬਿੱਟੂ just arrived home from his school and made the mess of the house. ਬਿੱਟੂ ਜਦੋਂ ਸਕੂਲੋਂ ਆਇਆ ਆ ਕੇ ਘਰੇ ਖਿਲਾਰਾ ਪਾਤਾ ਉਹਨੇ ਦੂਜੀ ਗੱਲ threw his uniform, socks and shoes here and there in the whole house. ਬੂਟ ਜਰਾਬਾਂ ਵਰਦੀ ਨੂੰ ਸਾਰੇ ਘਰ ਦੇ ਵਿੱਚ ਫੈਲਾਤਾ ਉਹਨੇ ਤੀਜੀ ਗੱਲ mom says to him ਮੰਮੀ ਕਹਿੰਦੇ ਨੇ Dear son, come to me and just reply. You don't eat your lunch at school. That's why. You have to go to the doctor. ਤੇ ਮੰਮੀ ਕਹਿੰਦੇ ਨੇ ਪਿਆਰੇ ਪੁੱਤਰ ਕੋਲੇ ਆ ਕੇ ਦੇਵੋ ਉੱਤਰ ਸਕੂਲ ਵਿੱਚ ਖਾਣਾ ਨਹੀਂ ਖਾਦਾ ਤੁਸੀਂ ਤਾਈਓ ਤਾਂ ਜਾਂਦੇ ਹੋ ਤੁਸੀਂ ਡਾਕਟਰ ਕੋਲ ਗਲਤ ਗੱਲ ਹੈ ਨਾ ਸਕੂਲ ਵਿੱਚ ਖਾਣਾ ਤਾਂ ਖਾਣਾ ਚਾਹੀਦਾ ਹੈ ਅੱਧੀ ਛੁੱਟੀ ਵੇਲੇ ਚੌਥਾ just pick up everything of you and put it in its right place ਆਪਣੀ ਹਰ ਇੱਕ ਚੀਜ਼ ਨੂੰ ਚੁੱਕੋ ਚੁੱਕ ਕੇ ਆਪਣੀ ਥਾਂ ਤੇ ਰੱਖੋ fifth ਬਿੱਟੂ went to the other room ਬਿੱਟੂ ਦੂਜੇ ਕਮਰੇ ਵੜਿਆ ਚਲਾ ਗਿਆ he got onto the bed with dirty feet ਗੰਦੇ ਪੈਰੀ ਮੰਜੇ ਉੱਤੇ ਚੜ ਗਿਆ He jumped and skipped on the bed. ਫਿਰ ਬਿੱਟੂ ਕੂਦ ਰਿਹਾ ਸੀ ਬੈੱਡ ਤੇ and spoiled the bed sheet under his feet. ਬਿੱਟੂ ਨੇ ਫਿਰ ਕੁੱਦ ਕੇ ਸਾਰੀ ਚਾਦਰ ਪੈਰਾਂ ਨਾਲ ਖਿਲਾਰਤੀ ਖਰਾਬ ਕਰਤੀ ਆ ਦੇਖੋ ਕਿਵੇਂ ਤਪੂਸੀਆਂ ਮਾਰ ਰਿਹਾ ਛੇਵੀਂ ਗੱਲ Dad says, Oh dear son, look at the mess you have done. ਪਾਪਾ ਕਹਿੰਦੇ ਸੁਣੋ ਬੇਟਾ ਭੱਜ ਦੌੜ ਤੂੰ ਇਹ ਕੀ ਕੀਤਾ ਇੰਨਾ ਖਲਾਰਾ ਪਾਇਆ ਹੋਇਆ ਸੱਤਵੀਂ ਬਿੱਟੂ scattered lovely rosary of his grandmother rosary ਯਾਨੀ ਕਿ ਜਿਹੜੀ ਮਾਲਾ ਹੁੰਦੀ ਹੈ ਤੇ ਦਾਦੀ ਜੀ ਦੀ ਮਾਲਾ ਪਿਆਰੀ ਮਣਕਾ ਕਰਤੀ ਸਾਰੀ ਬਿੱਟੂ ਨੇ ਆ ਦੇਖੋ ਸਾਰੀ ਖਲਾਰਤੀ ਇੱਥੇ ਮਾਲਾ ਅੱਠਵੀਂ ਗੱਲ Grandmother says, Dear son, why did you scatter the beads of my rosary? मेरी माला दे मोती क्यों खिडारते? It is not easy to restore it. ते फिर कहंदे दादी पुत्त मन के सौखे बड़े खिडारने औखे हुंदे फेर पुराने बहुत सौखा ਉਹਨੂੰ ਵੱਖ ਕਰਕੇ ਸੁੱਟਣਾ ਪਰ ਮਣਕਾ ਜੋੜਨਾ ਬਹੁਤ ਔਖਾ ਹੁੰਦਾ ਹੈ ਅੱਗੇ ਕੀ ਹੁੰਦਾ ਹੈ Bittu slept till late in the morning and got very late for school. The watchman held him at the gate
and he was marked absent from the school. ਬਿੱਟੂ ਸੁੱਤਾ ਬਹੁਤ ਦੇਰ ਤੱਕ ਰਿਹਾ ਸਵੇਰੇ ਤੇ ਉਹ ਸੁੱਤਾ ਰਿਹਾ। ਸਵੇਰ ਚੜ ਗਈ, ਸਕੂਲ ਜਾਣ ਵਿੱਚ ਹੋ ਗਈ ਦੇਰ। ਚੌਂਕੀਦਾਰ ਨੇ ਲਿਆ ਉਹਨੂੰ ਘੇਰ ਮੇਨ ਗੇਟ ਤੇ ਉਹਦੀ ਗੈਰ ਹਾਜ਼ਰੀ ਲੱਗ ਗਈ, ਯਾਨੀ ਕਿ ਉਹ ਇਹ ਮੰਨਿਆ ਗਿਆ ਵੀ ਉਹ ਸਕੂਲ ਆਇਆ ਹੀ ਨਹੀਂ, ਐਬਸੈਂਟ ਸੀ। ਫਿਰ the teacher called Bittu to her and asked him why he was late for school. फिर मैडम जी ने कोल बुलाया, बिट्टू दस तू लेट क्यों आया? मैडम ने पूछा। बिट्टू watched the TV throughout the day and did not finish his homework. टीवी एक पल बंद ना कीता, स्कूल दा दिता काम भी नहीं कीता। At this his mother persuaded him a lot and Bittu repented for what he had done. ਮੰਮੀ ਜੀ ਨੇ ਵੀ ਸਮਝਾਇਆ ਸੀ ਕੰਮ ਕਰ ਲੋ ਤੇ ਅੱਜ ਉਹਨੂੰ ਇਸ ਗੱਲ ਦਾ ਪਛਤਾਵਾ ਹੋ ਰਿਹਾ ਵੀ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ। ਮੰਮੀ ਵੀ ਕਹਿੰਦੇ ਰਹੇ, ਮੈਂ ਸੁੱਤਾ ਰਿਹਾ, ਟੀਵੀ ਦੇਖਦਾ ਰਿਹਾ, ਹੋਮਵਰਕ ਵੀ ਨਹੀਂ ਕੀਤਾ ਤੇ ਅੱਜ ਉਹਨੂੰ ਇਸ ਗੱਲ ਦਾ ਪਛਤਾਵਾ ਹੋ ਰਿਹਾ। ਫਿਰ slowly and timidly Bittu told his grandfather what had happened with him. ਹੌਲੀ ਹੌਲੀ ਘਰ ਆ ਕੇ ਦਾਦਾ ਜੀ ਨੂੰ ਕੋਲ ਬਿਠਾ ਕੇ ਬਿੱਟੂ ਨੇ ਹਿੰਮਤ ਕਰਕੇ ਸਾਰੀ ਆਪ ਬੀਤੀ ਦੱਸੀ ਵੀ ਮੇਰੇ ਨਾਲ ਇੰਜ ਇੰਜ ਆ ਹੋਇਆ। Grandfather talked to him lovingly and told him, if we do noble deeds, nobody will scold us, scold यानी कि डांट मारनी, and we don't have to face all this. ਤੇ ਦਾਦਾ ਜੀ ਨੇ ਗੱਲ ਸਮਝਾਈ, ਕਹਿੰਦੇ ਬੇਟਾ ਕੰਨ ਲਾ ਕੇ ਮੇਰੀ ਗੱਲ ਸੁਣੀ, ਜੇ ਆਪਾਂ ਵਧੀਆ ਕੰਮ ਕਰਾਂਗੇ ਤਾਂ ਕੋਈ ਵੀ ਸਾਨੂੰ ਨਹੀਂ ਡਾਂਟੇਗਾ ਤੇ ਸਾਨੂੰ ਕੋਈ ਵੀ ਦਿੱਕਤ ਨਹੀਂ ਹੋਏਗੀ। ਤਾਂ ਅੱਜ ਤੋਂ ਬਾਅਦ ਧਿਆਨ ਰੱਖਿਓ ਵੀ ਵਧੀਆ ਕੰਮ ਹੀ ਕਰਨੇ ਨੇ, ਟਾਈਮ ਸਿਰ ਸਾਰੇ ਕੰਮ ਕਰਨੇ ਨੇ। ਬਿੱਟੂ asked for grandfather's forgiveness for once. ਇੱਕ ਵਾਰ ਮੈਨੂੰ ਮਾਫ ਕਰ ਦਿਓ, ਏਦਾਂ ਉਹਨੇ ਦਾਦਾ ਜੀ ਨੂੰ ਕਿਹਾ। And asked him to be nice to him as he would now never repeat his mistake. ਤੇ ਉਹਨੇ ਕਿਹਾ ਵੀ ਇੱਕ ਵਾਰ ਮੈਨੂੰ ਮਾਫੀ ਦੇ ਦਿਓ, ਇਸ ਵਾਰ ਗਲਤੀ ਹੋ ਗਈ, ਮੈਂ ਦੁਬਾਰਾ ਤੋਂ ਇਹ ਗਲਤੀ ਨਹੀਂ ਕਰਾਂਗਾ, ਕਦੇ ਵੀ ਨਹੀਂ ਕਰਾਂਗਾ। ਨੈਵਰ ਰਿਪੀਟ ਯਾਨੀ ਕਿ ਕਦੇ ਨਹੀਂ ਦੁਹਰਾਵਾਂਗਾ। And he also thanked his grandfather for his forgiveness. ਤੇ ਉਹਨੇ ਗਲਤੀ ਕਰਨ ਤੋਂ ਬਾਅਦ ਜਦ ਮਾਫੀ ਮੰਗੀ ਤੇ ਜਦ ਦਾਦਾ ਜੀ ਨੇ ਮਾਫ ਕਰਤਾ, ਫਿਰ ਉਹਨੇ ਧੰਨਵਾਦ ਵੀ ਕੀਤਾ ਵੀ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ, ਤੁਸੀਂ ਮੈਨੂੰ ਮਾਫ ਕਰਤਾ। Oral questions, ਮੌਖਿਕ ਪ੍ਰਸ਼ਨ। ਪਹਿਲਾ, what are the mistakes you make? ਤੁਸੀਂ ਕਿਹੜੀ ਕਿਹੜੀ ਗਲਤੀ ਕਰਦੇ ਹੋ? ਮੈਂ ਇੱਥੇ ਕੁਝ ਉਦਾਹਰਨ ਲਿਖ ਦਿੰਦੀ ਹਾਂ, ਜਿਵੇਂ I sleep late, ਮੈਂ ਲੇਟ ਸੌਂਦਾ ਹਾਂ। I wake up late, ਮੈਂ ਲੇਟ ਉੱਠਦਾ ਹਾਂ ਜਾਂ ਉੱਠਦੀ ਹਾਂ। I don't study, ਮੈਂ ਪੜ੍ਹਦਾ ਨਹੀਂ ਹਾਂ ਜਾਂ ਪੜ੍ਹਦੀ ਨਹੀਂ ਹਾਂ। I don't eat food, ਮੈਂ ਟਾਈਮ ਸਿਰ ਖਾਣਾ ਵੀ ਨਹੀਂ ਖਾਂਦਾ। I don't respect my elders, ਯਾਨੀ ਕਿ ਮੈਂ ਵੱਡਿਆਂ ਦਾ ਕਹਿਣਾ ਵੀ ਨਹੀਂ ਮੰਨਦਾ। ਅੱਗੇ ਹੈ, do you apologize for your mistakes? ਕਿ ਤੁਸੀਂ ਆਪਣੀ ਗਲਤੀਆਂ ਲਈ ਆਪਣੇ ਘਰਦਿਆਂ ਤੋਂ ਜਾਂ ਕਿਸੇ ਹੋਰ ਤੋਂ ਮਾਫੀ ਮੰਗਦੇ ਹੋ? ਜੇ ਹਾਂ ਤਾਂ yes. In what matters do you obey your mother? ਤੁਸੀਂ ਆਪਣੇ ਮੰਮੀ ਜੀ ਦਾ ਕਿਹੜਾ ਕਿਹੜਾ ਕਹਿਣਾ ਮੰਨਦੇ ਹੋ? ਪਹਿਲਾ ਤਾਂ I sleep on time, ਮੈਂ ਟਾਈਮ ਸਿਰ ਸੋ ਜਾਂਦਾ। I study, I clean my room, I help my mother.
या फिर I eat healthy। एक ਤਾਂ मैं समय ते सो जाना, मैं पढ़दा हाँ, कमरे दी सफाई रखदा हाँ, या कमरा या फिर घर हाउस भी साफ करदा हाँ, करदी हाँ। आई हेल्प माई मदर, मम्मी दी मदद भी करदी हाँ, या करदा हाँ आई ईट हेल्दी यानी कि वधिया खाना खांदा हाँ। अगला इथे इन वॉट मैटर डिड यू ओबे योर फादर। तुसी अपने पापा दी केड़ियां गल्लां मनदे हो। सब तो पहला आई लिसन टू हिम, मैं उन्हां दी गल सुनदा हाँ, ध्यान नाल सुनदा हाँ। आई शो रिस्पैक्ट, मैं उन्हां दियां गल्लां ते उन्हां दी भी इज्जत करदा हाँ। आई स्टडी वेल, मैं वधिया पढ़ाई भी करदा हाँ। आई डोंट शाउट यानी मैं चिल्लांदा नहीं। अगे इन वॉट मैटर डिड यू हेल्प योर ग्रैंड मदर, ते तुसी अपनी दादी जी दी किना किना गल्लां विच मदद करदे हो। इत्थे लिख दिंदी हां आई टेक हर फॉर अ वॉक, मैं उन्हां नूं सैर ते लेके जांदा हां या जांदी हां। आई स्पेंड टाइम विद हर, मैं उन्हां नाल समय भी बितांदा हां या बितांदी हां। आई गिव हर मेडिसिन्स, मैं उन्हां नूं दवाइयां भी दिंदा हां या दिंदी हां। ते आई पुट बीड्स इन रोज़, जे कदे उन्हां दी माला टुट जाए ते उहदे विच मैं वापस मोती भी पा देना हाँ। अगे इन वॉट मैटर्स डज योर ग्रैंडफादर एडवाइज यू, यानी कि तुहाडे दादा जी तुहानू केड़ियां केड़ियां गल्लां समझाउंदे ने। इहदा जवाब आपे इत्थे लिख दिंदे आ। इक तां ओह कहंदे ने बी काइंड, सारियां नाल तमीज नाल पेश आओ। डोंट बी रूड टू एनीवन, यानी कि किसे नाल बदतमीजी ना करो। फिर वो कहंदे ने रिस्पेक्ट अदर्स, सारियां दी इज्जत करो। डू थिंग्स ऑन टाइम, सारे काम टाइम सिर करो। ते नाल ही नाल वो कहंदे ने बिलीव इन योरसेल्फ, यानी कि अपने आप ते भरोसा रखो, तुसी सब कुछ हासिल कर सकते हो। ठीक है बच्चों, अगे चलते हैं। फॉर थैंक्स, धन्नवाद लई फुल भी दिते जा सकते ने। माफी लई एंड एपोलॉजी हाथ जोड़े जाते ने। आगे फॉर टीचर, अध्यापक लई द टीचर विल मेक द स्टूडेंट्स अवेयर to the mistakes often made by them, अध्यापक ਵੱਲੋਂ ਬੱਚਿਆਂ ਨੂੰ ਉਹਨਾਂ ਦੁਆਰਾ ਕੀਤੀਆਂ ਜਾਣ ਵਾਲੀਆਂ ਗਲਤੀਆਂ ਬਾਰੇ ਜਾਣੂ ਕਰਵਾਇਆ ਜਾਏਗਾ। The outcomes of their mistakes will also be discussed with them so that they should not repeat their mistakes in future। ਤੇ ਜਦ ਤੁਹਾਨੂੰ ਤੁਹਾਡੇ ਦੁਆਰਾ ਕੀਤੀਆਂ ਜਾਣ ਵਾਲੀਆਂ ਗਲਤੀਆਂ ਬਾਰੇ ਜਾਣੂ ਕਰਵਾਇਆ ਜਾਏਗਾ ਤੁਹਾਡੇ ਅਧਿਆਪਕ ਦੁਆਰਾ, ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਿਆ ਜਾਏਗਾ ਵੀ ਉਹਨਾਂ ਗਲਤੀਆਂ ਦੇ ਨਤੀਜੇ ਕੀ ਹੁੰਦੇ ਨੇ। ਜਦ ਤੁਸੀਂ ਉਹਨਾਂ ਗਲਤੀਆਂ ਦੇ ਨਤੀਜੇ ਜਾਣ ਜਾਓਗੇ ਤਾਂ ਭਵਿੱਖ ਵਿੱਚ ਉਹ ਗਲਤੀਆਂ ਦੁਹਰਾਓਗੇ ਨਹੀਂ, ਉਹ ਦੁਬਾਰਾ ਨਹੀਂ ਕਰੋਗੇ। In a very gentle and simple language, the teacher will tell the students the importance of the forgiveness of parents। ਅਧਿਆਪਕ ਬੱਚਿਆਂ ਨੂੰ ਬੜੀ ਸਰਲ ਭਾਸ਼ਾ ਵਿੱਚ ਮਾਪਿਆਂ ਦੁਆਰਾ ਦਿੱਤੀ ਜਾਣ ਵਾਲੀ ਮਾਫੀ ਦਾ ਮਹੱਤਵ ਦੱਸਣਗੇ, ਜਾਂ ਮਾਫੀ ਦੀ ਮਹੱਤਤਾ ਬਾਰੇ ਵੀ ਜਾਣੂ ਕਰਵਾਣਗੇ। ਤੁਹਾਨੂੰ ਵੀ ਕਿੰਨਾ ਜ਼ਰੂਰੀ ਹੈ ਵੀ ਸਾਡੇ ਮਾਪਿਓ ਸਾਨੂੰ ਮਾਫ ਕਰ ਦਿੰਦੇ ਨੇ, ਅਸੀਂ ਕਿੰਨੀਆਂ ਗਲਤੀਆਂ ਕਰਦੇ ਹਾਂ। The virtue of asking for their parents, यानी कि अपने मापिया द्वारा सानू माफ करे जान दा किन्ना वड्डा गुण हैगा साडे मापिया दे विच। Forgiveness and saying thanks in return of it,
will be developed in the students so that they should bear a good moral character. ਤੇ ਬੱਚਿਆਂ ਨੂੰ ਗਲਤੀ ਕਰਨ ਤੇ ਮਾਫੀ ਮੰਗਣ ਅਤੇ ਮਾਪਿਆਂ ਦੁਆਰਾ ਜਦ ਮਾਫੀ ਦੇਣ ਉਪਰੰਤ ਇਹ ਬਹੁਤ ਜ਼ਰੂਰੀ ਹੈ ਵੀ ਤੁਸੀਂ ਉਹਨਾਂ ਦਾ ਧੰਨਵਾਦ ਕਰੋ ਤੇ ਇਹ ਗੁਣ ਸਾਨੂੰ ਸਾਡੇ ਵਿੱਚ ਲਿਆਣੇ ਚਾਹੀਦੇ ਨੇ। ਧੰਨਵਾਦ ਕਰਨਾ, ਮਾਫੀ ਮੰਗਣਾ, ਤਾਂ ਜੋ ਭਵਿੱਖ ਵਿੱਚ ਅਸੀਂ ਚੰਗੇ ਚਰਿੱਤਰ ਦੇ ਇਨਸਾਨ ਬਣ ਸਕੀਏ ਤੇ ਉਹਦਾ ਨਿਰਮਾਣ ਵੀ ਹੋ ਸਕੇ। So these were Bittu's mistakes and the act of forgiveness by his parents. ਤੇ ਇਹ ਸਨ ਬਿੱਟੂ ਦੀਆਂ ਗਲਤੀਆਂ ਅਤੇ ਮਾਪਿਆਂ ਦੁਆਰਾ ਦਿੱਤੀ ਮਾਫੀ। forgiveness ਯਾਨੀ ਕਿ ਮਾਫੀ। Do you make mistakes like Bittu? ਕਿ ਤੁਸੀਂ ਵੀ ਬਿੱਟੂ ਵਰਗੀਆਂ ਗਲਤੀਆਂ ਕਰਦੇ ਹੋ? If yes, do you feel sorry and say thanks in return? ਜੇ ਕਰਦੇ ਹੋ ਤਾਂ ਤੁਸੀਂ ਉਸ ਤੋਂ ਬਾਅਦ ਮਾਫੀ ਮੰਗਦੇ ਹੋ? ਤੇ ਜੇ ਮਾਫ ਕਰ ਦਿੱਤਾ ਜਾਏ ਤਾਂ ਤੁਸੀਂ ਧੰਨਵਾਦ ਕਰਦੇ ਹੋ ਜਾਂ ਨਹੀਂ ਕਰਦੇ? ਤਾਂ ਬੱਚਿਓ ਆਪਾਂ ਦੋ ਵਧੀਆ ਚੀਜ਼ਾਂ ਸਿੱਖੀਆਂ ਅੱਜ, ਥੈਂਕਸ ਕਹਿਣਾ ਤੇ ਐਪੋਲੋਜੀ ਯਾਨੀ ਕਿ ਮਾਫੀ ਮੰਗਣਾ। ਕਦੇ ਵੀ ਥੈਂਕਸ ਕਹਿਣਾ ਜਾਂ ਐਪੋਲੋਜੀ ਮੰਗਣ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ। ਦਿਲ ਖੋਲ ਕੇ ਮਾਫੀ ਮੰਗੋ, ਗਲਤੀਆਂ ਨਾ ਕਰੋ ਤੇ ਜਦ ਕੋਈ ਮਾਫ ਕਰ ਦੇ, ਮਦਦ ਕਰੇ ਤੁਹਾਡੀ, ਤਾਂ ਥੈਂਕ ਯੂ ਵੀ ਕਹੋ। ठीक है, हम अगली क्लास मिलेंगे, तब तक टेक केयर, ध्यान रखिए।